हर बंदा अपनी वोटी तो डरदा है, ते जे कितें तुहाडी लव मैरिज होई है फिर तां वी डरना बनता है, ते जे विआह तों बाद मुंडे दे घर दे आ जाण ते फिर मुंडे दी की हालत हुंदी है, आओ फिर तुहानूं दिखाउने आ बीबी पापा नूह ते काका विच। वॉशरूम वेख्या तुसीं? हां उत्थे ही है। अंदर जाके देखिया? अंदर जाके तो जेड़ा काम करना होता करके बाहर आई दा वेखा विखाई थोड़ी करी दी है। मैनू भी कोई शौक नहीं है वेखा विखाई करन दा। तनु पता है जदों मैं सवेरे उठती हां मैनू वॉशरूम क्लीन चाहिदा होंदा। बिल्कुल। आज सवेरे जदों मैं वॉशरूम जाए सी हां डोर ओपन कीता मेरे तो अंदर जाया नहीं गया। डोर अड़ गया होना मेरी गल सुनो, बेबे हुण इन्नियां दवाइयां खांदी बुढ़े बारे बेचारी गैस बन जांदी कितें ते बंदे ने कढ़नी हुंदी है ना उन्होंने उत्थे कढ़ती। बाकी जिस तक पानी दी गल है मैं हैगा ना पानी मैं हमने साफ कर देना, तुम मैं पोचा दसो कितने पे मैं सारा पानी साफ कर देना। मैं जाना हूँ। तेन पता है मैं बिल्कुल बर्दाश्त नहीं कोई मेरा वॉशरूम यूज करे। So disgusting. My God. Now the whole day my mood will be off. सर दर्द। हद तक कौन है सिर दर्द होता? ते मैं घुटन नहीं बैठा बंदा प्यार करता सिर भी नहीं घुट सकता। लो मैं हूने घुट देना। मेरिया सवेर लत्तां दुखदियां समझ नहीं आउंदियां की करां। आलो बापू जी बैठो बापू जी। ओ बल्ले ओ जस ओ तेरे कमरे दे वासुं दा फौरा लक ते गोली वांगू बज गई निकल निकली लच्चे ता की ना आके नवां लवाया ना जे तां करके अल्लाह भी मैं ते सोच लिया भाई बस तेरे कमरे दे वासुं जी ना आके तेरे कमरे दा फौरा बड़ा वधिया ओ भी नवां ही लवाया वा तुसीं इक्करी ना आके ते वेखियो ओए होर भी फौरे हो गए इस घर च मैं पींदा नहीं अपने लिए बना लियो फिर पुत शर्मी घोल के नहीं पी ली हो की पिएगा अपने मेनू खान बना लो जेबे लैके बना दो बापू जी कहने कहता मैं। हाँ जी कुड़दा सर थोड़ा दुखदा सीगा। अरे तेरी माँ चंगा भला सराई कढ़ाई वाली कुड़ी का रिश्ता लैके आई सी कोई जो रिश्ता लै लेना मौजा करता राज कराउंदी कुड़ी तेनू जिदा तुम चुनी मूझ बही ना टुकला बना बही। नहीं जी नाले अपनी सीधी जी गल है जी मैं रात नूं लेट शेट ही आउणा। कोई नहीं जी नाले मेरियां कुड़ियां भी फ्रेंडां हैगियां जी। कोई नहीं जी नाले पता नहीं तुहानूं दस्सिया कि विचोले ने अपने यार दोस्त मेरे बाबा आदे बैठा बूढ़ा कई बारी पैक पुक भी लग जाता है मैं दसा तुसी फिर मुर्गा खांदे हुंदे ही ना भुजिया भुजिया ठीक है जी
ਆਪਣਾ ਸਿੱਧੀ ਜੀ ਗੱਲ ਲਾ ਲੈ, ਮੈਂ ਜਦੋਂ ਆਵਾਜ਼ ਵੀ ਮਾਰਾਂ ਤਾਂ ਮੈਨੂੰ ਨਾ ਨੁਕਰ ਨਹੀਂ ਪਸੰਦ। ਜਿੱਦਾਂ ਤੁਸੀਂ ਠੀਕ ਸਮਝੋ। ਲਾਗੋ ਕੋਈ ਕੰਮ ਕਰਾਓਗੇ ਕਿ ਨਹੀਂ? ਜਿਵੇਂ ਤੁਸੀਂ ਠੀਕ ਸਮਝੋ। ਮਤਲਬ ਆ ਗਿਆ ਜੀ, ਇੱਕ ਮਿੰਟ ਆਉਣਾ, ਇੱਕ ਮਿੰਟ। ਬਾਪੂ ਮੈਂ ਠੀਕ ਹੀ ਕਹਿੰਦੀ ਸੀ, ਸਿਲਾਈ ਕਢਾਈ ਠੀਕ ਹੈ। ਆ ਲਓ। ਹੈਲੋ ਬਾਬੀ। ਹਾਂਜੀ। ਉਹ ਤਾਂ 10 ਮਿੰਟਾਂ 'ਚ ਹਜਮ ਹੋ ਜਾਣੇ ਆ। ਐਂ ਕਰੋ, ਪਰੌਂਠੇ ਪੂਰੇ ਬਣਾਓ। ਪਰੌਂਠੇ ਪਰੌਂਠੇ ਬਾਪੂ ਜੀ, ਪਰੌਂਠੇ ਨਹੀਂ ਚੰਗੇ ਹੁੰਦੇ। ਉਹਦੇ 'ਚ ਨਾ ਨਾਲੇ ਆਲੂ ਉਲੂ ਪੈਂਦੇ ਆ, ਨਾਲੇ ਆਇਲ ਪੈਂਦਾ, ਨਾਲੇ ਉਹਦੇ ਨਾਲ ਉਹ ਵੱਧ ਜਾਂਦਾ ਕੋਲੈਸਟਰੋਲ। ਬਿਮਾਰੀਆਂ ਬਹੁਤ ਲੱਗਦੀਆਂ, ਛੱਡੋ ਪਰੇ, ਆ ਖਾਓ ਤੁਸੀਂ। ਅੱਛਾ, ਹੁਣ ਤੱਕ ਪਰੌਂਠੇ ਹੀ ਖਾਂਦੇ ਰਹੇ ਆ, ਕਦੇ ਕੁਛ ਨਹੀਂ ਹੋਇਆ। ਜਦੋਂ ਤੱਕ ਬੰਦਾ 4 ਪਰੌਂਠੇ ਨਾ ਖਾਵੇ, ਢਿੱਡ ਨੂੰ ਪਤਾ ਹੀ ਨਹੀਂ ਲੱਗਦਾ ਕੁਛ ਖਾਧਾ ਕਿ ਨਹੀਂ ਖਾਧਾ। ਪੁੱਤੂ ਪਰੌਂਠੇ ਬਣਾਓ। ਚਲੋ ਬਣਾਉਂਦੇ ਹਾਂ, ਮਤਲਬ ਬਣਾਉਂਦੇ ਹਾਂ, ਮਤਲਬ ਆ ਗਿਆ ਮੈਂ। ਇਹਨਾਂ ਦੀਆਂ ਗਵਾਰਾ ਵਾਲੀ ਹਰਕਤਾਂ, ਤੋ ਇਹਨਾਂ ਲਈ ਪਰਾਂਠੇ ਵੀ ਬਣਾਵਾ। ਤੁਸੀਂ ਨਾ ਲੱਤਾਂ ਥੋੜ੍ਹੀਆਂ ਥੱਲੇ ਕਰਕੇ ਬਹਿ ਜਾਓ ਜੀ। ਇਹ ਤਾਂ ਪੁੱਤ ਕਰ ਲਾ, ਇਹ ਕਹਿੰਦਾ ਭੁੱਖ ਘਟਣੀ। ਮੈਂ ਆਉਂਦਾ ਮਾੜਾ ਜਿਹਾ। ਇੰਨਾ ਗੁੱਸਾ ਕਾਹਦਾ? ਸਾਈਡ ਹਟੋ। ਮੈਂ ਕਹਿ ਰਿਹਾ ਇੰਨਾ ਗੁੱਸਾ ਨਾ ਕਰਿਆ ਕਰੋ, ਪਤਾ ਬਿਲਕੁਲ ਸੋਹਣੇ ਨਹੀਂ ਲੱਗਦੇ ਤੁਸੀਂ ਗੁੱਸਾ ਕਰਦੇ। ਆਹ ਦੇਖੋ ਕਿੰਨਾ ਨੱਕ 'ਤੇ ਗੁੱਸਾ ਦਿਖ ਰਿਹਾ। ਅੱਗੇ ਖੁੱਲ੍ਹੇ ਵਾਲਾਂ 'ਚ ਕਿੰਨੇ ਸੋਹਣੇ ਲੱਗ ਰਹੇ ਸੀ, ਵਾਲ ਵੀ ਬੰਨ ਲਏ ਗੁੱਸੇ 'ਚ। ਬੰਦਾ ਪੁੱਛੇ ਹੁਣ ਗੁੱਸੇ 'ਚ ਵਾਲ ਬੰਨਣੇ ਜ਼ਰੂਰੀ ਹੁੰਦੇ ਨੇ? ਆਹ ਦੇਖਿਆ, ਹੁਣ ਲੱਗੇ ਕਿੰਨੇ ਸੋਹਣੇ। ਮੈਂ ਕਰਦਾ ਨਾ ਬੇੜੇ, ਤੁਸੀਂ ਕਿਉਂ ਕਰੋਗੇ? ਕਿਉਂ ਕਰੋ? ਬਾਪੂ ਜੀ ਹੁਣਾਂ ਦੀ ਤਾਂ ਆਦਤ ਹੈ, ਉਹ ਤਾਂ ਗੁੱਸੇ 'ਚ ਆ ਹੀ ਜਾਂਦੇ ਨੇ। ਤੂੰ ਮੈਂ ਗੁੱਸੇ 'ਚ ਆਇਆ ਕਰ, ਮਾਸਾ ਸੋਹਣੀ ਨਹੀਂ ਲੱਗਦੀ ਗੁੱਸੇ 'ਚ। ਹੁਣ ਦੇ ਕਿੰਨੀ ਸੋਹਣੀ ਲੱਗ ਰਹੀ, ਖੁੱਲ੍ਹੇ ਵਾਲ ਕਿਤੇ ਮਾਰ। ਆ ਦੇਖ, ਆ ਚੱਕ ਮੈਂ ਬਣਾਤੀ ਰੋਟੀ। ਇਹ ਥੋੜਾ ਨੀ ਸੜਿਆ, ਐਂ ਕਹਿ ਵੀ ਥੋੜਾ ਬਚਿਆ। ਸਾਰੇ ਪਰੌਂਠੇ 'ਚ ਲੱਭੀਏ ਨਾ ਤਾਂ ਇੱਕੋ ਬੁਰਕੀ ਮਸਾ ਲੱਭਣੀ। ਨਹੀਂ ਨਹੀਂ ਬਾਪੂ ਜੀ, ਉਹ ਪਤਾ ਕੀ ਆਲੂ ਜ਼ਿਆਦਾ ਪਾਏ ਤੁਹਾਡੀ ਤੋਂ ਨੇ, ਤਾਂ ਥੋੜਾ ਖਾ ਕੇ ਤਾਂ ਵੇਖੋ ਬੁਰਕੀ ਤੁਸੀਂ, ਕੁਛ ਨਹੀਂ ਹੁੰਦਾ। ਕੋਈ ਨਹੀਂ ਪੁੱਤ, ਤੁਸੀਂ ਕਰੋ ਮੌਜਾਂ, ਮੈਂ ਬਾਹਰੋਂ ਖਾ ਲਊਂਗਾ। ਮੇਰੀ ਗੱਲ ਸੁਣੋ, ਉਹ ਨਹੀਂ ਸੜੇ, ਮੈਂ ਖਾ ਲੈਂਦਾ ਵਾ, ਬੜੇ ਸਵਾਦ ਬਣੇ ਆ। ਮੇਰੀ ਗੱਲ ਹੁਣ ਬੰਦਾ ਕੀ ਸੱਚ ਦੱਸੇ, ਇਹ ਹੈਗੇ ਤੇ ਸੜੇ ਹੀ ਸੀਗੇ, ਅਗਲਾ ਨਹੀਂ ਖਾ ਕੇ ਗਿਆ, ਮੇਰੀ ਤਾਂ ਜ਼ਿੰਦਗੀ ਖਰਾਬ ਹੋ ਗਈ ਆ। ਦੇਖਿਆ, ਮਰੀ ਕੁੱਤੇ ਵਰਗੀ ਹਾਲਤ ਹੋ ਜਾਂਦੀ ਬੰਦੇ ਦੀ, ਤੇ ਉੱਤੋਂ ਆ ਸਲਾਹ ਦੇਣ ਵਾਲੇ ਆ ਜਾਂਦੇ, ਉਹ ਆਂਢੀ ਗਵਾਂਢੀ। ਅੰਗੂਠੇ ਦੇ ਜਿਹੜੇ 12 ਵਜੇ ਦੱਸਦੇ ਆ ਵੀ ਸਵੇਰੇ ਸਵੇਰੇ ਆਪਣੀ ਜਨਾਨੀ ਤੋਂ ਕਰਵਾ ਕੇ ਹਟਿਆ। ਹੀਰੋ ਹੀਰੋ ਆ ਗਿਆ ਕਾਲਾ ਲੂਣ ਭੁੱਕਣ ਮੇਰੇ ਜ਼ਖਮਾਂ ਦੇ। ਐਵੇਂ ਫਿਕਰ ਨਹੀਂ ਕਰੀਦੀ, ਇਹ ਜਿਹੜਾ ਵਿਆਹ ਤੋਂ ਬਾਅਦ ਜਨਾਨੀਆਂ ਹੱਥੋਂ ਬੇਇੱਜ਼ਤੀ ਦਾ ਦੌਰ ਹੁੰਦਾ ਨਾ, ਇਹ ਕੋਈ 1.5 ਸਾਲ ਹੀ ਚੱਲਦਾ ਹੈ ਬਸ, ਮੁੜ ਕੇ ਠੀਕ ਹੋ ਜਾਂਦਾ। ਨਹੀਂ ਠੀਕ ਨਹੀਂ ਹੁੰਦਾ, ਮੁੜ ਕੇ ਬੰਦੇ ਨੂੰ ਆਦਤ ਹੋ ਜਾਂਦੀ ਹੈ। ਆਪ ਤੇਰੀ ਨਿਤ ਰਾਤ ਦਿਨੇ ਹੁੰਦੀ ਹੈ ਤੇ ਮੈਨੂੰ ਤੂੰ ਸਲਾਹਾਂ ਦੇਣ ਆ ਗਿਆ ਵੱਡਾ ਤੂੰ। ਇਹ ਲੋਕਾਂ ਦੇ ਘਰਾਂ 'ਚ ਚੱਕਾ ਪਿੱਕੀ ਬੰਦ ਕਰਿਆ ਕਰੋ। ਓਏ ਕਮਲਿਆ, ਇਤਿਹਾਸ ਪੜ੍ਹੋ, ਸਿਆਣਿਆਂ ਦਾ ਇਤਿਹਾਸ ਪੜ੍ਹੋ। ਜਿੰਨੇ ਵੀ ਸਿਆਣੇ ਹੋਏ ਨੇ ਸਭ ਨੇ ਲੋਕਾਂ ਦੀਆਂ ਦੁੱਖਾਂ ਤਕਲੀਫਾਂ ਦਾ ਇਲਾਜ ਚੁਟਕੀ 'ਚ ਕੀਤਾ ਹੈ, ਆਪਣਾ ਭਾਵੇਂ ਉਹਨਾਂ ਕੋਲ ਸਾਰੀ ਉਮਰ ਨਹੀਂ ਹੋਇਆ। ਕਰ ਤੂੰ ਦੱਸ, ਚੁਟਕੀ 'ਚ ਹੱਲ ਕਰਾਂਗੇ। ਸਵੇਰੇ ਮਾੜੀ ਜਿਹੀ ਨਿੱਕੀ ਜਿਹੀ ਗੱਲ ਸੀ, ਐਵੇਂ ਐਵੇਂ ਇੰਨੀ ਕੁ ਗੱਲ ਸੀਗੀ। ਅੱਛਾ,
ਇੰਨੀ ਕੁ ਗੱਲ ਤੋਂ ਬਖੇੜਾ ਪਾ ਕੇ ਬਹਿ ਗਈ, ਮੈਂ ਨੀ ਮੈਂ ਨੀ ਮੈਂ ਨੀ ਮੈਂ ਨੀ ਮੂੰਹ ਮੱਟ ਕੇ ਬਹਿ ਗਈ। ਹੁਣ ਨਾਰਾਜ਼ ਮੇਰੇ ਕੋਲ ਵੀ ਵੇਖੀ ਨੀ ਜਾਂਦੀ। ਬਸ ਇਹ ਜਿਹੜੀ ਜਨਾਨੀਆਂ ਦੀ ਨਾਰਾਜ਼ਗੀ ਮੂੰਹ ਵੱਟਣਾ ਹੁੰਦਾ ਹੈ ਨਾ, ਇਹਦਾ ਮਨਾਉਣ ਦਾ ਰਸਤਾ ਬੰਦੇ ਦੀ ਜੇਬ ਤੋਂ ਜਾਂਦਾ ਹੈ। ਜਿਵੇਂ ਜਿਵੇਂ ਜੇਬ ਢਿੱਲੀ ਹੁੰਦੀ ਹੈ, ਤਿਉਂ ਤਿਉਂ ਜਨਾਨੀ ਦਾ ਗੁੱਸਾ ਸ਼ਾਂਤ ਹੁੰਦਾ ਹੈ, ਸ਼ਾਂਤ ਹੁੰਦਾ। ਅੱਛਾ ਚੁਟਕੀ ਚ ਮੈਂ ਸਮਝਿਆ ਨੀ ਕੁਛ। ਇਹੀ ਕਮਜ਼ੋਰੀ ਹੈ, ਸਮਝਿਆ ਨੀ ਕੁਛ। ਸਮਝਣ ਦੀ ਕੋਸ਼ਿਸ਼ ਕਰੋ, ਇਸ ਕਰਕੇ ਜਨਾਨੀ ਸਮਝ ਨਹੀਂ ਆ ਰਹੀ। ਵੇਖ ਇੱਧਰ ਵੇਖ, ਜਨਾਨੀ ਨੂੰ ਬਾਂਹ ਚ ਬਾਂਹ ਪਾ ਪਾ ਲਿਆ, ਬੂਏ ਨੂੰ ਖੁਲਾ ਖੋਲ ਲਿਆ, ਬਾਹਰ ਲੈ ਜਾ ਲੈ ਗਿਆ, ਸਕੂਟਰ ਦੀ ਕਿੱਕ ਮਾਰ ਆ ਲੈ ਮਾਰ ਲਈ, ਪਿਛਲੀ ਸੀਟ ਤੇ ਉਹਨੂੰ ਬਿਠਾ, ਬਹਿ ਜਾ ਸੋਹਣੇ, ਆਏ ਹਾਏ ਰੇਸ ਦਬਾ ਦਬਾ, ਨਾਲ ਦੇ ਸਾਹਮਣੇ ਲਗਾ ਆ ਲੈ ਆਰ ਕਰਤਾ ਸਕੂਟਰ, ਵੱਡੀ ਸਾਰੀ ਲਾਲੇ ਦੀ ਦੁਕਾਨ ਕੱਪੜਿਆਂ ਦੀ ਤੇ ਬਿਠਾ, ਹਾਂ ਬਿਠਾਤੀ, ਆਨਾ ਦੇ ਥਾਣ ਵਿਖਾ, ਆ ਪੈਰਲਲ ਸੂਟ, ਆ ਚਿਕਨ ਬਾਕਸ ਸੂਟ, ਆ ਘਰਾਰਾ, ਵੇਖੀ ਫਿਰ ਜਦੋਂ ਉਹਨੂੰ ਸੂਟ ਪਸੰਦ ਆਇਆ ਉਹਨੂੰ ਨਵੇਂ ਨਵੇਂ ਕੱਪੜੇ ਦਵਾ ਤੇ ਉਹਦਾ ਗੁੱਸਾ ਦੂਰ ਭਜਾ। ਸ਼ੋਪਿੰਗ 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 ਸ਼ੋਪਿੰਗ, ਤੁਹਾਨੂੰ ਕੀ ਲੱਗਦਾ ਸ਼ੋਪਿੰਗ ਨਾਲ ਜਨਾਨੀਆਂ ਖੁਸ਼ ਹੋ ਜਾਂਦੀਆਂ? ਉਹ ਨਹੀਂ ਮਹਾਰਾਜ, ਇਹ ਨਹੀਂ ਹੁੰਦੀਆਂ ਕਿਸੇ ਤੋਂ ਖੁਸ਼, ਨਹੀਂ ਯਕੀਨ। ਆ ਦੇਖ ਲਓ ਫਿਰ, ਕੋਈ ਨੀ, ਡਿੱਗ ਡਿੱਗ ਵੱਡੇ ਹੋਈ ਦਾ ਪਾਣੀ ਪੀਣਾ ਹੀ ਹੋਣਾ, ਪਾਣੀ ਨਹੀਂ ਚਾਹੀਦਾ। ਪਾਣੀ ਨਹੀਂ ਚਾਹੀਦਾ। ਏਦਾਂ ਕਿੱਦਾਂ ਨਹੀਂ ਚਾਹੀਦਾ, ਮੈਨੂੰ ਪਤਾ ਤੁਸੀਂ ਥੱਕ ਗਏ ਹੋਣੇ ਹੋ, ਪਾਣੀ। ਅੱਛਾ ਤੁਹਾਨੂੰ ਸਭ ਪਤਾ ਹੁੰਦਾ ਮੇਰੇ ਬਾਰੇ? ਮੈਨੂੰ ਆਪਣੇ ਸ਼ੋਨਾ ਬਾਰੇ, ਗੁੱਗੂ ਬਾਰੇ ਸਭ ਕੁਛ ਪਤਾ ਹੁੰਦਾ। ਝੂਠ, ਤੁਹਾਨੂੰ ਕੁਛ ਨਹੀਂ ਪਤਾ ਹੁੰਦਾ ਮੇਰੇ ਬਾਰੇ। ਮੈਨੂੰ ਸਭ ਪਤਾ ਹੁੰਦਾ ਤੁਹਾਡੇ ਬਾਰੇ। ਦੱਸੋ ਨਾ, ਅੱਜ ਕਿਉਂ ਗੁੱਸਾ ਹੋ ਤੁਸੀਂ? ਤੁਹਾਨੂੰ ਤਾਂ ਸਭ ਪਤਾ ਹੁੰਦਾ ਨਾ ਮੇਰੇ ਬਾਰੇ, ਤਾਂ ਤੁਸੀਂ ਦੱਸੋ ਕੀ ਹੋਇਆ ਮੈਨੂੰ? ਕਈ ਵਾਰੀ ਨਹੀਂ ਵੀ ਪਤਾ ਲੱਗਦਾ ਕਿ ਘੱਟ ਸੌ ਗੱਲਾਂ ਹੋ ਜਾਂਦੀਆਂ, ਬੰਦਾ ਕਿਉਂ ਗੁੱਸੇ ਆ, ਅੱਜ ਮੈਨੂੰ ਨਹੀਂ ਪਤਾ, ਤੁਸੀਂ ਦੱਸੋ ਨਾ। ਜਿਹੜੀ ਮੈਂ ਡਰੈਸ ਲੈਣ ਗਈ ਉਹ ਮੈਂ ਨਹੀਂ ਲਈ। ਨਹੀਂ ਲਈ? ਮੇਰਾ ਸਾਰਾ ਕੁਛ ਕੀ ਆ, ਡੇਢ ਦੋ ਸੌ ਲਫਾਫਾ ਇਕੱਠਾ ਕਰ ਲਿਆਂਦੀ, ਮੈਂ ਲਿਆ ਕੁਛ ਨਹੀਂ। ਪਰ ਕਿਉਂ ਨਹੀਂ ਲਈ ਤੁਸੀਂ? ਅੱਛਾ ਕਿਉਂ? ਜਦੋਂ ਮੈਂ ਡਰੈਸਿੰਗ ਰੂਮ 'ਚ ਡਰੈਸ ਪਾ ਕੇ ਨਿਕਲੀ, ਮੈਂ ਤੈਨੂੰ ਪੁੱਛਿਆ ਇਹ ਡਰੈਸ ਕਿਵੇਂ ਲੱਗ ਰਹੀ, ਤੁਸੀਂ ਵਾਓ ਨਹੀਂ ਕਿਹਾ, ਤੁਸੀਂ ਕਿਹਾ ਠੀਕ ਹੈ। ਹਾਂ ਮੈਂ ਤੁਹਾਨੂੰ ਇਹੀ ਕਿਹਾ ਕਿ ਠੀਕ ਹੈ। ਨਹੀਂ ਤੁਸੀਂ ਕਿਹਾ ਨਹੀਂ ਜਾਨੂੰ, ਮੈਂ ਕਿਹਾ ਸੀ ਠੀਕ ਹੈ। ਹੁਣ ਤੁਸੀਂ ਮੁਕਰ ਰਹੇ ਹੋ। ਉਸ ਵੇਲੇ ਤੁਹਾਡੇ ਫੇਸ ਦੇ ਐਕਸਪ੍ਰੈਸ਼ਨ ਕੁਛ ਹੋਰ ਸੀ, ਤੁਸੀਂ ਕਿਹਾ ਠੀਕ ਹੈ। ਹਾਂ ਹਾਂ ਮੈਨੂੰ ਹੁਣ ਯਾਦ ਆਇਆ, ਉਸ ਟਾਈਮ ਮੇਰਾ ਧਿਆਨ ਮੇਰੇ ਫੋਨ 'ਚ ਸੀ। ਵੇਖਿਆ ਤੁਹਾਡਾ ਧਿਆਨ ਮੇਰੇ 'ਚ ਹੁੰਦਾ ਹੀ ਨਹੀਂ ਹੈ। ਏਦਾਂ ਕਿੱਦਾਂ ਹੋ ਸਕਦਾ ਕਿ ਮੇਰਾ ਧਿਆਨ ਤੁਹਾਡੇ 'ਚ ਨਾ ਹੋਵੇ? ਮੇਰਾ ਧਿਆਨ ਹਮੇਸ਼ਾ ਹੀ ਤੁਹਾਡੇ 'ਚ ਹੁੰਦਾ। ਅੱਛਾ ਫਿਰ ਦੱਸੋ, ਜਦੋਂ ਮੈਂ ਉਹ ਬਲੂ ਜੀਨ ਪਾ ਕੇ ਆਈ, ਮੈਂ ਤੈਨੂੰ ਪੁੱਛਿਆ ਮੈਂ ਕਿਵੇਂ ਲੱਗ ਰਹੀ ਹਾਂ, ਮੇਰਾ ਕਿਹੜਾ ਹੱਥ ਉੱਪਰ ਸੀ? ਮੈਨੂੰ ਪਤਾ ਹੈ ਤੁਹਾਡਾ ਕਿਹੜਾ ਹੱਥ ਉੱਪਰ ਸੀ, ਤੁਸੀਂ ਜਦੋਂ ਜੀਨ ਪਾ ਕੇ ਆਏ ਬਲੂ, ਤੇ ਤੁਸੀਂ ਆ ਕੇ ਮੈਨੂੰ ਕਿਹਾ ਕਿ ਮੈਂ ਕਿਵੇਂ ਲੱਗ ਰਹੀ ਹਾਂ, ਤੇ ਤੁਹਾਡਾ ਤੁਹਾਡਾ ਧਿਆਨ ਮੇਰੇ ਵੱਲੋਂ ਹੁੰਦਾ ਹੀ ਨਹੀਂ ਹੈ। ਸਾਡੇ ਚ ਹੀ ਹੁੰਦਾ ਮੇਰਾ ਧਿਆਨ, ਮੇਰੀ ਗੱਲ ਸੁਣੋ। ਮੈਨੂੰ ਮਨਾਉਣ ਦੀ ਕੋਸ਼ਿਸ਼ ਨਾ ਕਰੋ, ਔਰ ਮੈਨੂੰ ਭੁੱਖ ਲੱਗੀ ਹੈ, ਰੋਟੀ ਵੀ ਆਪੇ ਬਣਾ ਲਓ। ਹੱਸਦੇ ਯਾਰ, ਤੁਹਾਡੇ ਨਾਲ ਨਹੀਂ ਹੁੰਦੀ, ਹਰ ਬੰਦੇ ਨਾਲ ਕੁੱਤੇ ਖਾਣੀ ਹੁੰਦੀ ਹੈ, ਪੌਟੀ ਤੋਂ ਕੋਈ ਨਹੀਂ ਬਚਦਾ ਵੀਰ। ਆਖਿਰ ਜਦੋਂ ਮੈਂ ਜੀਨ ਪਾ ਕੇ ਬਾਹਰ ਨਿਕਲੀ ਤੇ ਮੈਂ ਤੁਹਾਨੂੰ ਆ ਕੇ ਪੁੱਛਿਆ
कि मैं किवें दी लग रही हां ते मेरा केड़ा हाथ उत्ते सी केड़ा थल्ले सी। हुण बंदा ये भी याद रखे कि तेरा केड़ा हाथ उत्ते सी ते केड़ा थल्ले सी। मेरा तो जी करदा कि तू हाथ ही फड़ दे। की किया? कुछ नहीं जानू, मैं क्या मैं रोटी बनाने लगा, हाथ धो लो। अपने ही वढ़ ला।